ਉਹ ਤਾਂ ਸੱਜਣਾ ਤੂੰ ਹੀ ਆ ਕੋਈ ਤੂੰ ਕਹਾਣੀ ਤੀਨ। ਬਾਈ ਮੈਂ ਯਾਰ ਤੈਨੂੰ ਇੱਥੇ ਰੋਜ਼ ਬੈਠੇ ਗਾਉਂਦੇ ਨੂੰ ਦੇਖਦਾ, ਗਾਉਂਦਾ ਬਹੁਤ ਸੋਹਣਾ ਯਾਰ ਤੂੰ। ਆਪਦਾ ਅੱਗੇ ਟੈਲੈਂਟ ਕਿਉਂ ਨਹੀਂ ਸ਼ੋਅ ਕਰਦਾ ਇਹ? ਅੱਗੇ ਟੈਲੈਂਟ ਸ਼ੋਅ ਬਾਈ ਕਿਵੇਂ? ਯਾਰ ਤੈਨੂੰ ਪਤਾ ਨਹੀਂ ਜੀਤ ਮਾਨ ਟੈਲੈਂਟ ਉਹ ਪੰਜਾਬ ਲੈ ਕੇ ਆ ਰਹੇ ਨੇ? ਨਾ ਬਾਈ। ਬਾਈ ਆ ਦੇਖ, ਇਹਨਾਂ ਦਾ ਮੇਨ ਮੋਟਿਵ ਲੋਕਾਂ ਦਾ ਟੈਲੈਂਟ ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾਣ ਦਾ, ਤੇ ਆਡੀਸ਼ਨ ਤੋਂ ਬਾਅਦ ਇਹ ਸਪੈਸ਼ਲ ਟੀਚਰ ਵੀ ਪ੍ਰੋਵਾਈਡ ਕਰਾਉਣਗੇ। ਦੇਰੀ ਨਾ ਕਰ, ਆ ਇਹਨਾਂ ਦਾ ਪੇਜ ਆ, ਇਹਨਾਂ ਨਾਲ ਕੰਟੈਕਟ ਕਰ ਤੇ ਰਜਿਸਟ੍ਰੇਸ਼ਨ ਕਰ ਤੇ ਆਪਣਾ ਟੈਲੈਂਟ ਅੱਗੇ ਲੈ ਕੇ ਜਾ ਇਹਨਾਂ ਨੂੰ। ਠੀਕ ਆ ਬਾਈ। ਤੇ ਜੇਕਰ ਤੁਹਾਡੇ 'ਚ ਵੀ ਕੋਈ ਟੈਲੈਂਟ ਹੈ ਸਿੰਗਿੰਗ, ਆਰਟ ਜਾਂ ਡਾਂਸ, ਤਾਂ ਤੁਸੀਂ ਇਹਨਾਂ ਕੋਲ ਆਪਣਾ ਟੈਲੈਂਟ ਦਿਖਾਓ ਤੇ ਛਾ ਜਾਓ।